ਪੱਚੀਆਂ ਚੈੱਕ ਕਰਨ ਦੇ ਵਾਸਤੇ ਆਇਆ। ਹਾਂਜੀ ਨਾ ਕੇ ਆਇਓ। ਹਾਂਜੀ ਲੱਗ ਗਈ ਦਿਹਾੜੀ, ਉਹੀ ਤੇਰੀ ਅੰਮੀ ਵਾਲਾ ਹਿਸਾਬ। ਅੰਮੀ ਵਾਲਾ ਨਹੀਂ, ਪੀਨੋ ਵਾਲਾ ਹਿਸਾਬ। ਓ ਮਾਈ ਗੋਡ, ਪੀਨੋ ਦਾ ਕੀ ਚੱਕਰ ਹੈ? ਆ ਪੀਨੋ ਵੀ ਡਬਲ ਹੈ। ਲਓ ਜੀ, ਇਹ ਕੁੜੀ ਤੁਹਾਡੇ ਵਾਸਤੇ ਬੁਲਾਈ ਹੈ। ਓਕੇ, ਹੁਣ ਤੁਸੀਂ ਇਹ ਦੱਸੋ ਕਿ ਤੁਸੀਂ ਇੱਥੇ ਕੁਝ ਕਰੋਗੇ? ਜੀ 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 ਜਨਾਬ, ਇਹ ਗੱਲ ਕਰੋ ਕੀ ਹੋਇਆ। ਹੈਲੋ, ਫੋਨ ਆਇਆ। ਕਿਹਦਾ ਫੋਨ ਹੈ? ਪੀਨੋ ਦਾ। ਇਹ ਤਾਂ ਫੋਨ ਮੈਨੂੰ ਦੇ ਗਿਆ। ਹਾਂ ਤੋ ਗਾਣਾ ਵਾਣਾ ਆਤਾ ਆਪਕੋ? ਹਾਂਜੀ। ਕਹੇ ਸੁਣਾਏ? ਆਪ ਸਿਖਾਏ ਨਾ। ਹਾਂ ਕਹੇ ਸਾ। ਉਹ ਅਸੀਂ ਬਰਾਸੀ ਹੈ। ਅਰੇ ਰੇ, ਆਇਓ ਆਇਓ ਚਲੋ। ਕਿਉਂ ਆਪਣਾ ਸਕੂਟਰ ਮਕਵਾਉਣਾ ਹੀ? ਸੁਣਾ ਦਿਓ, ਪਿਆਰ ਕਰਿਆ ਕਰੋ। ਜਦੋਂ ਗੱਡੀ ਚਲਾਉਂਦੇ ਹੋ ਤੇ ਮੋਬਾਈਲ ਨੂੰ ਇਸਤੇਮਾਲ ਨਾ ਕਰਿਆ ਕਰੋ, ਦੂਸਰੇ ਬੰਦੇ ਦਾ ਨੁਕਸਾਨ ਹੁੰਦਾ ਹੈ। ਵੈਰੀ ਗੁੱਡ, ਵੈਰੀ ਨਾਈਸ। ਵਕਤ ਦੀ ਕਦਰ ਕਰਿਆ ਕਰੋ। ਹਾਂਜੀ, ਔਰ ਕਿਤੇ ਰਸਤੇ ਵਿੱਚ ਬੰਦਾ ਆਵੇ, ਵਕਤ ਦੀ ਕਦਰ ਕਰਿਆ ਕਰੋ। ਵਕਤ ਦੀ ਉਹ ਕਿਉਂ? ਹਾਂ, ਆਪਣੇ ਕੀਮਤੀ ਵਕਤ ਚੋਂ ਥੋੜਾ ਜਿਹਾ ਵਕਤ ਉਹਦੇ ਵਾਸਤੇ ਕੱਢਿਆ ਕਰੋ ਜਿਹੜਾ ਤੁਹਾਡੇ ਹਰ ਵਕਤ ਤੇ ਪਰਦਾ ਪਾ ਰਿਹਾ। ਵਾਓ, ਬਿਊਟੀਫੁਲ, ਐਕਸਲੈਂਟ। ਅੰਦਰ ਭੇਜੀ ਜਾਣ ਦੇ, ਇਹ ਕਿਹੜਾ ਪੀਜੋ ਦਾ ਕਮਰਾ? ਲੱਖ ਲਾਨਤ ਤੇਰੀ ਜ਼ਿੰਦਗੀ ਤੇ, ਤੈਨੂੰ ਮੈਂ ਕਹਿ ਰਿਹਾ ਕਿ ਬਕਵਾਸ ਨਹੀਂ ਕਰਨੀ ਯਾਰ। ਉਹ ਸਾਰਾ ਅੱਗੇ ਉਹੀ ਪਤਾ ਨਹੀਂ ਘਰੋਂ ਲੜ ਗਿਆ, ਮੈਨੂੰ ਮੇਰੇ ਪਿੱਛੇ ਹੀ ਪਿਆ ਵਾ। ਤੇ ਉਹਨੂੰ ਸਮਝਾਈ ਜਾਣਾ, ਪੀਨੋ ਨੂੰ ਸਮਝਾ। ਮੇਰੀ ਗੱਲ ਸੁਣ ਲਾ, ਮੇਰੇ ਘਰ ਦੀ ਗੱਲ ਆ, ਇਹ ਗੱਲ ਹੋਰ ਕੋ ਕਰਨੀ ਆ। ਕੋਈ ਨਾਜ਼ਮ ਜਿੱਤਿਆ, ਕੋਈ ਤਬਦੀਲੀ? ਓ ਯਾਰ, ਮੇਰੀ ਗੱਲ ਦੀ ਗੱਲ ਕਰ। ਚਲੋ ਠੀਕ ਏ, ਇਹ ਨਵੇਂ ਪੁਲ ਬਣੇ ਨੇ, ਕਿੰਨੇ ਬਣੇ ਨੇ? ਕਿੰਨੇ ਬਣੇ ਨੇ? ਹਨਾ ਜੀ, ਹਾਏ ਹਾਏ ਹਾਏ। ਸਿਗਰਟ ਪੀ ਕੇ ਧੂਆਂ ਕੱਢ ਲੈਂਦੇ ਆ? ਕੱਢ ਲੈਣਾ। ਤੇ ਪੀਨੋ ਦੇ ਕਮਰੇ 'ਚ ਬੰਦੇ ਜਿਹੜੇ ਦੂਸਰੀ ਪਾਰਟੀ ਆ ਜੀ, ਆਓ ਜੀ ਅੰਦਰ ਆਓ ਜੀ। ਬਈ ਜਿਹੜੀ ਮਰਜ਼ੀ ਆ ਪਾਰਟੀ ਹੋਵੇ ਜਨਾਬ, ਮੈਂ ਜਲਦੀ ਜਲਦੀ 'ਚ ਪਹੁੰਚੇ ਆ। ਵਾਹ ਵਾਹ ਵਾਹ, ਲੇਟ ਹੋ ਗਿਆ, ਮਾਫੀ ਚਾਹੁੰਦਾ। ਜਰਾ ਵੇ ਅਲੀ ਨਾ। ਅਸਲਾਮ ਅਲੈਕੁਮ। ਭਾਜੀ ਬੈਠੋ, ਜੇ ਮਹਿੰਗਾ ਲੈ ਲਿਆ ਤਾਂ ਚੁੱਪ ਕਰ ਜਾ। ਇਹ ਤੈਨੂੰ ਕਦੋਂ ਨਜ਼ਰ ਆਈ? ਜਾਂਟ ਨੇ ਪੇਠਾ ਨਹੀਂ ਨਜ਼ਰ ਆਉਂਦੇ ਆ? ਉਹ ਮੈਨੂੰ ਪੇਠਾ ਕਹਿ ਹੀ ਨਹੀਂ ਸਕਦਾ। ਕਿਉਂ? ਉਹਨੂੰ ਪਤਾ ਮੈਂ ਹੱਥ 'ਚ ਕਰੇਲਾ ਫੜਾ ਦੇਣਾ। ਤੇਰੇ ਕੋਲ ਕਰੇਲਾ ਹੁੰਦਾ ਤੇ ਤੇਰੀ ਮਾਂ ਜਾ ਕੇ ਅਰਾਈਆਂ ਦਾ ਕਰੇਲਾ ਫੜਦੀ। ਚਵਲ ਆਦਮੀ ਨਾ ਹੋਵੇ ਤਾਂ। ਇਹ ਭਾਈ ਜਾਨ, ਹਾਂਜੀ, ਇਹ ਤੁਸੀਂ, ਇਹ ਕੌਣ ਨੇ ਜੀ? ਇਹਨੂੰ ਵੀ ਪਛਾਣਿਆ? ਇਹ ਪੀਨੋ ਦਾ ਭਰਾ ਹੈ ਜੀ। ਫੇਰ ਉਹੀ ਇੱਕ ਮਿੰਟ ਜ਼ਰਾ ਠਹਿਰ ਜਾ, ਤੈਨੂੰ ਕਿਉਂ ਨਹੀਂ ਸਬਰ ਆਉਣ ਡਿਆ? ਜ਼ਰਾ ਸਬਰ ਕਰ ਲੈ, ਜਿਹੜੀ ਤੈਨੂੰ ਕੱਦੂ ਦੀ ਡੰਡੀ ਦੀ ਤਲਬ ਹੋਣ ਡਈ ਹੈ ਨਾ, ਮੈਨੂੰ ਸਬਰ ਕਰ ਲੈ। ਆਏ ਆ ਥੋੜ੍ਹੀ ਦੇਰ, ਮੈਨੂੰ ਮੈਂ ਜ਼ਰਾ ਚੈੱਕ ਤਾਂ ਕਰ ਲਾ ਸੇਫ ਅਲਮਾਰੀ 'ਚ ਕੀ ਹੈਗਾ। ਹਾਏ ਓਏ, ਸੁਣਾਤਾ ਹੈ ਉਹ ਭਾਜੀ, ਤੁਹਾਡੀ ਮਿਹਰਬਾਨੀ, ਕੱਲੇ ਕੱਲੇ ਨਾ ਕਹੋ, ਜੇ ਕਹਿਣਾ ਤਾਂ ਸਾਰੇ ਰਲ ਕੇ ਕਹੋ। ਲੱਖ ਲਾਨਤ ਤੇਰੀ ਜ਼ਿੰਦਗੀ ਤੇ। ਇੱਧਰ ਓ, ਨਹੀਂ ਨਹੀਂ ਭਾਜੀ, ਤੁਹਾਨੂੰ ਕਹਿ ਨਹੀਂ ਸਕਦੇ, ਸ਼ਹਿਜ਼ਾਦਾ ਮੇਰਾ ਭਰਾ। ਤੂੰ ਕਹਿੰਦਾ ਪਰ ਤੇਰੇ ਤਾਬੇਦਾਰ ਅਸੀਂ ਸੁਣਿਆ, ਇਹ ਜਿੰਨੀ ਚਰਸ ਪਈ ਹੈ ਤੂੰ ਹੀ ਪੀਣੀ ਹੈ ਮੇਰੇ ਨਾਲ। ਇਹ ਪਹਿਲੇ ਚਰਸ ਪੀਣੀ ਹੈ, ਫਿਰ ਦਾਲ ਤੇ ਕੱਦੂ ਖਾਣਾ। ਇਹ ਦਾਲ ਤੇ ਕੱਦੂ ਪਚਦਾ ਨਹੀਂ ਹੁੰਦਾ, ਤੂੰ ਜਾ ਕੇ ਘਰ ਆਪਣੀ ਫੈਮਿਲੀ ਨੂੰ ਪੁੱਛ ਬੇਟਾ, ਤੈਨੂੰ ਪਤਾ ਨਹੀਂ ਹੈਗਾ ਇਸ ਗੱਲ ਦਾ। ਹਾਂਜੀ, ਕੌਣ ਹੋ ਤੁਸੀਂ ਜਨਾਬ? ਤੁਸੀਂ ਮੈਨੂੰ ਪਛਾਣ ਤੇ ਲਿਆਈਏ, ਲੈ ਕੇ ਆਏ ਹੋ ਜੀ? ਜੀ, ਮੈਂ ਭਾਈ ਜਾਨ ਇੱਥੇ ਕਿਸੇ ਬੜੇ ਜ਼ਰੂਰੀ ਕੰਮ ਆਇਆ। ਕੀ ਜ਼ਰੂਰੀ ਕੰਮ ਆਇਆ ਸਰ? ਬਈ ਭਾਈ ਜਾਨ, ਮੇਰਾ ਇੱਕ ਬੱਚਾ ਸੀ, ਉਹ ਗੁਆਚ ਗਿਆ ਸੀ, ਉਹ ਲੱਭ ਨਹੀਂ ਸੀ ਰਿਹਾ, ਅੱਜ ਲੱਭ ਗਿਆ ਜੀ ਭਾਜੀ। ਉਹ ਤੁਹਾਡਾ ਭਰਾ ਜਿਹੜਾ ਬੈਠਾ ਕਹਿੰਦੇ ਨਾ ਆਪੂ, ਓਏ ਲਓ ਮੈਂ ਫਿਰ ਇਹਨਾਂ ਦੇ ਘਰ ਵੀ ਤਲਾ ਦੇਣਾ। ਓਏ ਓਏ, ਹਾਂਜੀ ਹੁਕਮ ਕਰੋ ਸਰ, ਹੁਕਮ ਕਰੋ। ਇਹ ਭਾਈ ਜੀ ਕਿਹੜੀਆਂ ਬਾਈਆਂ? ਇਹ ਭਾਈ ਜੀ, ਤੁਸੀਂ ਇੱਥੇ ਹੀ ਹੁੰਦੇ? ਇੱਕ ਮਿੰਟ ਠਹਿਰ ਤੇ ਜਾ। ਹਾਥ ਸੇ ਹਾਥ ਕਿਆ ਗਿਆ, ਦਿਲ ਤੇਰੇ ਸਾਥ ਕਿਆ ਗਿਆ, ਤੇਰਾ ਜਾਣਾ ਤੋ ਮੇਰੇ ਜੀਵਨ ਪੁੱਤਰਾ, ਮੈਂ ਲੋਕਾਂ ਨੂੰ ਕੀ
ਦਾ ਫਰਕ ਹੈ? 19-20 ਦਾ ਫਰਕ ਨਹੀਂ, ਰੰਗੂ ਕੁੱਤਾ ਮੇਰੀ ਗੱਲ ਨਹੀਂ ਆਉਂਦੀ। 19-20 ਦਾ ਫਰਕ ਨਹੀਂ, 19-120 ਦਾ ਫਰਕ ਹੈਗਾ। ਤੁਸੀਂ ਗਾਣਾ ਹੀ ਬੜਾ ਸਲੋ ਸ਼ੁਰੂ ਕਰਦੇ ਹੋ, ਇਹੋ ਜਿਹਾ ਸੁਣਾਈਦਾ। ਅੱਛਾ, ਇਹੋ ਜਿਹਾ ਬੰਦਾ ਆਪਣੇ ਬੱਚਿਆਂ ਦੇ ਨਾਲ ਨਹੀਂ ਸੌਂ ਸਕਦਾ। ਉਹ ਜਨਾਬ ਬੱਚੇ ਕਹਿਣ ਤੇ ਨਿਆਪਾ ਜੀ ਸਾਡੇ ਨਾਲ ਸੌਂ ਕਰੋ, ਕੱਲ ਵੀ ਮਿਲ ਗਏ ਸੋ ਤੁਸੀਂ। ਮੇਰੇ ਬੱਚੇ ਹੁੰਦੇ ਨਹੀਂ ਭਾਈ। ਹਾਂ ਨਹੀਂ, ਸਾਰੇ ਹੋਣੇ ਨਹੀਂ, ਤੂੰ ਜੰਮਦੇ ਆ ਤੇ ਆਪ ਖਾ ਜਾਂਦਾ ਤੂੰ। ਇਹਦੇ ਥੱਲੇ ਕੋਈ ਤਕਰੀਬਨ 120 ਆਂਡਾ ਰੱਖਣਾ ਪੈਂਦਾ ਫੇਰ ਬੱਚਾ। ਸੱਚੀ ਮੁੱਚੀ ਨਾਸ਼ਤੇ 'ਚ ਇੱਕ ਵਾਰੀ ਆਪਣਾ ਬੱਚਾ ਖਾ ਗਿਆ। ਅੱਛਾ, ਕਹਿੰਦਾ ਮੇਰਾ ਬੱਚਾ ਹੋ ਗਿਆ ਬੱਚਾ। ਤੁਸੀਂ ਮੇਰੀ ਚੀਨੀ ਨੁਕਸ ਦਿਓ ਕਿ ਡੰਡੇ ਹੋ ਸਿਸਟਰ, ਕਿਤੇ ਹੋਰ ਵੀ ਆ ਲਓ ਪਲੀਜ਼, ਮੇਰੇ ਹੁਸਨ ਨੂੰ ਡੈਮੇਜ ਮਤ ਕਰੋ। ਇਹ ਤੇਰਾ ਹੁਸਨ, ਇਹ ਤੇਰਾ ਹੁਸਨ ਜੀ ਬੇੜਾ ਤਰਦੇ। ਇੱਧਰ ਵੇਖੋ, ਇਹ ਬਾਹਰ ਬੰਦਾ ਜਿਹਦੇ ਦੋ ਮੂੰਹ ਨੇ, ਕਹਿ ਕਹਿ ਰਿਹਾ। ਇੱਧਰੋਂ ਰੋਟੀ ਖਾਂਦਾ, ਇੱਧਰੋਂ ਮਾਵਾਂ ਭੈਣ ਦੀਆਂ ਗਾਲਾਂ ਖਾਂਦਾ ਹੈ। ਗਲਤ ਗੱਲ ਨਾ ਕਰੋ, ਇੱਧਰੋਂ ਮੈਂ ਵਿਆਹ ਕਰਨਾ, ਇੱਧਰੋਂ ਤਲਾਕ ਦਿੰਦਾ। ਉਹ ਤੇਰੇ ਨਾਲ ਵਿਆਹ ਕਰੇਗਾ ਕੌਣ? ਉਹ ਬੜੇ ਨੇ, ਅੱਲਾ ਮਾਫ਼ੀ ਦੇਵੇ। ਉਹ ਕਿਹੜੀ ਮਜਾਹਦ ਔਰਤ ਹੈ ਜਿਹੜੀ ਤੇਰੇ ਨਾਲ ਵਿਆਹ ਕਰੇ? ਓਏ ਹੋਏ ਹੋਏ, ਅੱਲਾ ਮਾਫ਼ੀ ਦੇਵੇ ਇਹਨੂੰ। ਹਰ ਕਿਆ ਸਕਾਇਤਾ ਆਂਦੇ ਆ, ਵਿਆਹ ਜਾ ਕਰਲਾ, ਸ਼ਰਮ ਕਰਲਾ ਕਿਤੇ। ਇਹਦਾ ਜਦੋਂ ਵਿਆਹ ਹੋਣਾ ਨਾ, ਹਾਂਜੀ, ਗਾਣੇ ਵੀ ਪੁੱਠੇ ਹੋ ਜਾਣੇ। ਉਹ ਕੀ ਤਰ੍ਹਾਂ? ਦੇਸਾਂ ਦਾ ਰਾਜਾ ਮੇਰੇ ਬਾਪ ਲੱਦਾ ਪਿਆਰ, ਅੰਮੜੀ ਤੇ ਦਿੱਲੀ ਦਾ ਸਹਾਰਾ, ਨੀ ਕੋੜੀ ਦਾ ਵੀ ਲੱਕ ਤੋੜ ਦਿੱਤਾ, ਲੱਕ ਤੋੜ ਦਿੱਤਾ ਨੀ ਸਹੀ ਹੋ, ਲੱਕ ਤੋੜ ਦਿੱਤਾ। ਆਮ ਤੌਰ ਤੇ ਬੰਦਾ ਹੋਟਲ ਤੋਂ ਰੋਟੀ ਖਾਂਦਾ ਨਾ, ਐਂ ਕਰਕੇ ਟਿਸ਼ੂ ਨਾਲ ਮੂੰਹ ਸਾਫ਼ ਕਰਕੇ ਪਰਾ ਹੋ ਜਾਂਦਾ। ਅਲਹਮਦੁਲਿਲਾ, ਇਹ ਬੰਦਾ ਜ਼ਿਪ ਖੋਲ ਕੇ ਅਸੀਂ ਰੋਟੀਆਂ ਵਿੱਚ ਰੱਖ ਕੇ ਅਲਹਮਦੁਲਿਲਾ ਏਡੀ ਰੋਟੀ ਖਾਂਦਾ। ਅੱਲਾ ਮਾਫ਼ੀ ਦੇਵੇ, ਇਹੋ ਜਿਹੇ ਲਾਲਚ ਨਾਲ ਕੌਣ ਆਪਣੀ ਬੱਚੀ ਭੇਜੇਗਾ? ਬਾਬਾ ਇਹਨੇ ਤੇ ਜਦੋਂ ਅੱਲਾ ਮਾਫ਼ੀ ਦੇਵੇ ਯਾਰ, ਤੁਸੀਂ ਮੇਰੇ ਜਿਸਮ ਵੱਲ ਨਾ ਵੇਖੋ, ਮੇਰੀ ਸ਼ਾਦੀ ਹੋਈ ਹੈ ਗੇਮ ਬੇਸ ਉੱਤੇ। ਗੇਮ ਤੂੰ ਕਿਹੜੀ ਖੇਡ ਸਕਦਾ? ਗੇਮ ਬੇਸ ਨਹੀਂ ਨਹੀਂ ਤੁਸੀਂ ਇਹ ਤੇ ਵੇਖੋ ਨਾ, ਮਾਸ਼ਾਅੱਲਾ ਇਹ ਜੋ ਭਾਜੀ ਪਹਿਲੇ ਵੀ ਚੋਰੀ ਕਰਕੇ ਲੈ ਗਏ ਸੀ, ਇਹ ਜਦੋਂ ਪੈਦਾ ਹੋਇਆ ਉਦੋਂ ਵੀ ਕੋਈ ਮਾਮੂਲੀ ਵਜ਼ਨ ਨਹੀਂ ਸੀ ਇਹਦਾ। ਅੱਛਾ, ਮਾਸ਼ਾਅੱਲਾ ਏਡਾ ਵਜ਼ਨ ਸੀ ਇਹਦਾ, ਇਹ ਪੈਦਾ ਹੋਇਆ ਮੌਲਵੀ ਸਾਹਿਬ ਨੇ ਐਲਾਨ ਕੀਤਾ ਮਸਜਿਦ ਚ। ਅੱਛਾ, ਹਾਂਜੀ, ਘਰ ਵਾਲਿਓ ਤੁਸੀਂ ਤਿਆਰ ਹੋ ਜਾਓ, ਮੱਲੇ ਵਾਲਿਓ ਘਬਰਾਓ ਨਾ, ਮੁਬਾਰਕ ਦੇਣ ਆਓ, ਹਲੇ ਬੱਚਾ ਹੋਈ ਜਾ ਰਿਹਾ, ਹੋਈ ਜਾ ਰਿਹਾ। ਇਹੋ ਜਿਹਾ ਬੱਚਾ ਹੋਵੇ, ਬੱਚਾ ਹੋਵੇ ਜਿਵੇਂ ਜੰਮਦੇ ਨਾਲ ਹੀ ਆਪਣੇ ਮਾਂ ਬਾਪ ਨੂੰ ਅਮੀਰ ਕਰ ਦਿੱਤਾ। ਉਹ ਕਿਸ ਤਰ੍ਹਾਂ? ਪੈਦਾ ਹੀ ਰਕਸ਼ੇ ਦੇ ਵਿੱਚ ਹੋਇਆ। ਤੂੰ ਤੇ ਰਕਸ਼ੇ 'ਚ ਪੈਦਾ ਹੋ ਹੀ ਨਹੀਂ ਸਕਦਾ, ਤੂੰ ਤੇ ਬਜਾਏ ਵੱਡੀ ਟਰਾਲੀ 'ਚ ਪੈਦਾ ਹੋਣ ਵਾਲੇ ਆ। ਇਹ ਟਰਾਲੀ ਦੇ ਵਿੱਚ ਤੁਸੀਂ ਕਾਹਦੇ ਵਾਸਤੇ ਆਏ ਹੋ? ਉਹ ਗੱਲ ਕਰੋ, ਅਸੀਂ ਇੱਥੇ ਮੁਜਰਾ ਸੁਣਨ ਆਏ। ਤੁਸੀਂ ਲੈ ਕੇ ਆਏ ਹੋ? ਹਾਂ ਨਾ ਜੀ, ਪੈ ਆਪਣੇ ਹੱਥਾਂ ਦੇ ਹੱਥ ਰੱਖੋ, ਮੈਂ ਬੱਚੀ ਬੁਲਾਉਣ ਲੱਗਾ। ਰਸੀਲੀ ਨੂੰ ਬੁਲਾ, ਤੂੰ ਮੇਰੇ ਨਾਲ ਅੱਜ ਮੁਜਰਾ ਸੁਣਨਾ ਭਾਵੇਂ ਤੂੰ ਇਹਨਾਂ ਦਾ ਮੁਲਾਜ਼ਮ ਹੈ। ਵਾਹ ਵਾਹ, ਕੈਸਾ ਡਾਂਸ ਕੀਤਾ ਮੈਂ! ਤੁਸੀਂ ਕੀ ਕਰਨਾ ਜੋ ਪੀਨੋ ਕਰਦੀ? ਇਹ ਜਿਹਨੇ ਮੇਰਾ ਪਹਿਲੇ ਗਾਣਾ ਖਰਾਬ ਕੀਤਾ ਸੀ ਇਹਨੂੰ ਪਰੇ ਕਰੋ, ਪਰੇ ਲਾਂਤੀ ਆ। ਮੈਂ ਹੁਣ ਇਹਨੂੰ ਸੁਣਾਵਾਂਗਾ, ਦੇ ਤੁਸੀਂ। ਹਾਂਜੀ, ਪੀਸੂ ਆਇਆ ਸਹੀ, ਪੀਸੂ ਆਏ ਹੋਏ ਆਏ, ਹੱਥ ਸੇ ਹੱਥ ਕਿਆ ਗਿਆ, ਦਿਲ ਤੇਰੇ ਸਾਥ ਕਿਆ ਗਿਆ, ਤੇਰਾ ਜਾਣਾ ਤੋ ਮੇਰੇ ਜੀਵਨ ਮੇ ਇੱਕ ਹਲਚਲ ਮਚਾ ਗਿਆ। ਬਾਰੀ ਬਰਸੀ ਖੱਟਣ ਗਿਆ ਤੇ ਖੱਟ ਕੇ ਲਿਆਂਦਾ ਕਿੱਲ, ਬਾਰੀ ਬਰਸੀ ਖੱਟਣ ਗਿਆ ਤੇ ਖੱਟ ਕੇ ਲਿਆਂਦਾ ਕਿੱਲ, ਤੂੰ ਹੁਣ ਘਰ ਨਾ ਜਾਵੀ, ਤੇਰੀ ਬੀਵੀ ਨੂੰ ਕਦੋਂ ਗਿਆ ਈ ਮਿਲ, ਚਲੋ ਠੀਕ ਹੈ, ਕਦੋਂ ਗਿਆ ਈ ਮਿਲ, ਹੁਣ ਤੂੰ ਬਾਹਰ ਮੰਜੀ ਤੇ ਬਹਿ ਕੇ ਸਿਗਰਟ ਪੀ ਤੇ ਹਿੱਲ। ਹਾਏ ਹਾਏ ਹਾਏ, ਵਾਹ ਰੇ ਵਾਹ ਉਸਤਾਦ ਜੀ। ਜੀ ਬੀਬੀ ਜੀ, ਦੇਖੇ ਮੁਝੇ ਭੂਖ ਲਗੀ ਵੀ ਹੈ ਔਰ ਖਾਣੇ ਕੋ ਕੁਛ ਨਹੀਂ ਹੈ, ਕੀ ਹੋ ਗਿਆ ਇਸ ਘਰ ਦਾ ਹਾਲ? ਇਹ ਪਾਲਟੀਆਂ ਹੀ ਆਈਆਂ ਨੇ, ਅਸੀਂ ਇਹਨਾਂ ਕੋਲੋਂ ਕੰਧ ਬਣਵਾਉਣੀ ਜਾਂ ਲੈਂਟਰ ਪਾਉਣਾ? ਅੱਛਾ, ਇਹ ਤਮਾਸ਼ ਵੀ ਹੈ? ਆ ਤੇ ਤਮਾਸ਼ ਵੀ ਨਾ, ਕਦੋਂ ਮਸਨ ਕੇ ਅਸੀਂ ਪੁਲਿਸ ਵਾਲੀ ਵਰਦੀ ਪਾਈ ਹੈ? ਸੁਪਨਾ, ਖਾਤੇ ਪੀਤੇ ਖਾਨਦਾਨ ਕੇ ਹੈ। ਸੁਪਨਾ ਸੁਪਨਾ, ਮੇਰੀ ਬਾਤ ਸੁਣੋ ਜੀ। ਜੀ, ਵੈਸੇ ਤਾਂ ਮੈਂ ਤੁਮਸੇ ਪਿਆਰ ਕਰਤਾ ਹੂੰ। ਕਿਉਂ? ਕੌਣ ਤੂੰ? ਹਾਂਜੀ, ਤੇਰੇ ਪੇੜ ਮਾਰਨੀ
ਲਾਂਤੀ ਦਾ ਪੁੱਤਰ ਕਹਿੰਦਾ ਮੈਂ ਤੇਰੇ ਨਾਲ ਪਿਆਰ ਕਰਨਾ। ਖਬਰਦਾਰ, ਪਤਾ ਲੱਗੇ ਜਿਹਦੇ ਨਾਲ ਪਿਆਰ ਕਰਦਾ ਉਹਦੇ ਵੀ ਤਿੰਨ ਟਾਈਮ ਦੀ ਰੋਟੀ ਇਹ ਖਾ ਗਿਆ। ਜੈਲਸ ਨੇ ਜੈਲ, ਇਹ ਮੇਰੀ ਕਲਾਜ ਕਾਲਜ ਫੈਲੋ ਆ, ਕਾਲਜ ਫੈਲੋ, ਕਲਾਜ ਫੈਲੋ, ਰੋਟੀ ਇੰਨੀ ਖਾਣੀ ਪਤਾ ਹੀ ਨਹੀਂ, ਓਏ ਰਾਜ ਫੈਲੋ, ਕਲਾਜ ਫੈਲੋ। ਉਹ ਤੇਰੀ ਕਲਾਸ ਫੈਲੋ ਨਹੀਂ, ਇਹ ਤੇਰੀ ਸਟੇਡੀਅਮ ਫੈਲੋ ਹੋ ਸਕਦੀ ਹੈ, ਜਿਹੜੀ ਤੇਰੀ ਸਿਹਤ ਹੈ ਉਹਦੇ ਮੁਤਾਬਕ। ਹੋਰ ਮੁੰਡੇ ਤੇ ਕੁੜੀਆਂ ਨੂੰ ਗਿਫਟ ਲਿਆ ਕੇ ਦਿੰਦੇ ਨੇ, ਕੁੜੀਆਂ ਮੁੰਡਿਆਂ ਨੂੰ ਗਿਫਟ ਲਿਆ ਕੇ ਦਿੰਦੀਆਂ। ਕੁੜੀਆਂ ਕਹਿੰਦੀਆਂ ਨੇ ਜਾਨੂ ਯੇ ਲੋ ਆਪਕੇ ਲੀਏ ਪਰਫਿਊਮ ਲੈ ਕੇ ਆਈ, ਜਾਨੂ ਯੇ ਲੋ ਆਪਕੇ ਲੀਏ ਇੱਕ ਸ਼ਰਟ ਲੈ ਕੇ ਆਈ, ਜਾਨੂ ਯੇ ਦੇਖੋ ਆਪਕੇ ਲੀਏ ਪੈਂਟ ਵੀ ਲੈ ਕੇ ਆਈ ਹੂੰ। ਇਹਨੇ ਜਦੋਂ ਵੀ ਇਹਦੇ ਲਈ ਗਿਫਟ ਲਿਆਉਣਾ ਨਾ, ਇਹਨੇ ਸਿੱਧਾ ਹੀ ਆ ਕੇ ਕਹਿਣਾ ਜਾਨੂ ਆਪਕੇ ਲੀਏ 3 ਪੀਸ ਲੈ ਕੇ ਆਈ, 2 ਦਰੀਆਂ ਤੇ 1 ਤੰਬੂ। ਕਿੰਨੀ ਪਿਆਰੀ ਕੁੜੀ ਹੈ, ਮੈਂ ਕਿਆ ਸੁਣ ਰਹਾ ਹੂੰ ਸਪਨਾ, ਇਹਨਾਂ ਵਾਸਤੇ ਸਪਨਾ ਵਾਸਤੇ ਮੈਂ ਕਹਿਣਾ। ਆਪਕੇ ਪਾਸ ਕਿੰਨੀ ਦੌਲਤ ਹੈ? ਦੌਲਤ? ਹਾਂ ਜੀ। ਨਹੀਂ ਨਹੀਂ, ਮੈਂ ਤਾਂ ਸੌਣਾ ਵੀ ਤੁਹਾਡੇ ਲਈ ਹਾਂ। ਇਹ ਸਪਨਾ ਐਡੀ ਪਿਆਰੀ ਹੈ, ਇਹਦੀ ਤਾਰੀਫ ਕਰੋ, ਇਹ ਪਿਆਰੇ ਲੋਕ ਨੇ, ਇਹਨਾਂ ਦੀ ਤਾਰੀਫ ਜਿਹੜੀ ਨਾ ਸਾਡੇ ਵਾਸਤੇ ਫਰਜ਼ ਹੈ। ਇਹਦੇ ਕੋਲ ਸਾਰੀ ਦੌਲਤ ਜਿੰਨੀ ਸੀ ਨਾ ਉਹ ਨਹੀਂ ਰਹੀ, ਉਹਨੂੰ ਕੰਮ ਦੀ ਨਹੀਂ ਰਹੀ। ਫਿਰ ਇਹ ਮੇਰੇ ਲਈ ਕੁਝ ਨਹੀਂ ਹੈ, ਆਪ ਬਤਾਏ। ਮੈਂ ਆਪਕੇ ਸਾਹਮਣੇ, ਆਪਕੇ ਪਾਸ ਕਿੰਨੀ ਦੌਲਤ ਹੈ? ਮੇਰੇ ਪਾਸ ਜਿਤਨੀ ਦੌਲਤ ਹੈ ਆਪਕੋ ਅੰਦਾਜ਼ਾ ਹੀ ਨਹੀਂ ਹੋ ਸਕਤਾ। ਤੇ ਮਾਂ ਦੇ ਦੰਦ ਦੇ ਲਵਾ ਵਿਚਾਰੀ ਕੱਚੇ ਕੇਲੇ ਚਾਹ ਚ ਪੇ ਪੇ ਬਣ ਰਹੀ ਹੈ। ਓਏ ਚੁੱਪ ਕਰ ਜਾ, ਜੰਮ ਕੇ ਮਾਂ ਦੇ ਧੂੰ ਕਢਾ ਦੇਣ ਵਾਲੇ ਆ, ਚੁੱਪ ਕਰ ਜਾ।